ये हैगा जी गन मेटल ग्रे। गन मेटल ग्रे कलर है, मैट मैट फिनिश है जी। ओनर्स ने कलर डिसाइड नहीं किया सी, उन्होंने साडे ते छड़ता सी वी तुसी देख लो केड़ा कलर तुसी करना चाहुंदे। इंटीरियर दे विच असी सिर्फ जिहड़ी रूफ बनी है जी, हर टॉप ते आ सब इहदी लाइनिंग लगी आ। देख रहे हां कि 18 नूं ना एक मार हुंदी आ शुरू तों ही कि इहनां च लीकेज दी प्रॉब्लम कदी जांदी नहीं, जिहड़ियां पुरानियां 18 ने हार्ड टॉप जदों आपां करवाउने आ टॉप चो तां नहीं आउणगीआं। बट अदरवाइज गड्डी दे विच हुण अपने स्ट्रक्चर चो इधरों तो फ्रंट डोर चो आ जाए या इथों दी आ जदा इत्थे जोड़ हुंदे ने जे इथों पानी आ जाए इन्हां च आ जांदा जी। इह वालीआं प्रॉब्लम्स इवन गोरियां नूं जीप रैंगलर्स दे विच वी हैगीआं जिहड़ी 70-70 लाख रुपए। अच्छा, हर जीप दे हर जीप नूं इक बख्श ही है बेसिकली जी। इह डिजाइन इदां दा आ क्योंकि इह खुलण वालीआं गड्डियां ने, जिन्ने वधिया कंपाउंड होणगे उन्नी ही लेयर दी जिहड़ी आ कटिंग उह मिनिमल करदे ते ग्लॉस ज्यादा दिंदे। ठीक है, ठीक है जी। ते जिहड़े आम लोग तुसीं देखोगे जी 500-1000 च वी गड्डी कंपाउंड कर दिंदे आ, तो बहुत लो क्वालिटी के कंपाउंड होंगे जी, उन्होंने असी मिट्टी वाला कंपाउंड कहने जी। अच्छा क्योंकि उन्होंने जो इदा टैक्सचर फील करो तो ए लगेगा तुम रेता अपने हाथ फड़िया हुआ। जो सिर्फ 1000-2000 रुपए पैसे बचाने के चक्कर कंपाउंडिंग कराने तो वो तो ना कराओ जी, पेंट खराब हो जाती है। एक हिसाब से कंपाउंडिंग जी अपनी पेंट की लाइफ घटा रहा है ना। बिल्कुल बिल्कुल घटा रहा जी, कंपाउंडिंग पेंट की लाइफ घटती है। इसी करके मैं इंसिस्ट करता हूँ अगर करवानी है तो चंगी वाली कराओ, चंगी वालिया महंगी जरूर होंगे ने, नहीं तो ना कराओ। तो यह बदल की है भाजी, जो आप कंपाउंडिंग की गल करते हैं, जो कंपाउंडिंग नहीं करवानी इस तो भावें थोड़ा एक्सपेंसिव हो जाए पर बदल है कोई। हाँ जी दोस्तों, अज तुसी मेरे पिछे देख रहे हैं, मेरे नाल गड्डी खड़ी है जी 2015 मॉडल थार। तो इस थार नू जिहड़ी नवीं थार आई है उहदे मुकाबले इस थार नू यूथ जिहड़ा आ बहुता वध प्यार दिंदा है, क्योंकि इस थार की लुक्स, इस थार की परफॉर्मेंस उस तो लोग चंगी तरह वाकफ ने। ते अज थार बिल्कुल नवी थार दे वांग जिवें फैक्टरी चो निकलदी है, एवें ही PB7 मॉडिफायर्स दे गेट चो बाहर निकल जा रही है। तो इस तो पहले असी सोचा कि इसकी वीडियो की जाए, ये उपर कि मेन काम किए गए हैं, क्योंकि थार पहले हार्ड टॉप के नहीं आती सी, इस करके इस थार नू हार्ड टॉप किया गया PB7 मॉडिफायर्स के वलों। तो अज तुहानू दिखाउने जी इस हार्ड टॉप नू बनाउण दा, इस हार्ड टॉप नू करन दा की प्रोसैस आ। तो आस करते हैं दोस्तों ये वीडियो तुहाडे काम भी आएगी, तो आस करते हैं वीडियो तुहानू पसंद भी आएगी। तो इस दे नाल दोस्तों मेरा नाम है हरप्रीत सिंह, तुसी देख रहे हो मेरा यूट्यूब चैनल और फेसबुक पेज आई एम हीरो। हाँ जी गुरजीत भाई, सत श्री अकाल जी। सत श्री अकाल जी। भाजी अज अपने कोल एक थार खड़ी है जी, ये मॉडल केड़ा है भाजी? 2015 मॉडल थार आ। हाँ जी, पर देखण नू बहुत सोहनी नवें नकोर वर्गी गड्डी लगती है ना। बिल्कुल जी। तो भाजी ये मुख्य केड़े कम्मां लई अपने कोल इह आई सी गड्डी? ये सिर्फ हार्ड टॉप लई साडे कोल आई सी जी। अच्छा, असीं इहदा मैटल हार्ड टॉप लाया। ठीक है जी। तो मैटल हार्ड टॉप तुसीं देख सकदे हो। ये हार्ड टॉप आ जी जिवें आपां नू हत्थी बणिया नहीं लगता देखण नू। हाँ जी, साडा सारा कंप्यूटराइज्ड हुंदा जी, ये CNC मेड आ। ਸਾਡੀ ਸਾਰੀ ਡਿਜ਼ਾਈਨਿੰਗ ਅਤੇ ਡਰਾਇੰਗਸ ਨੂੰ ਜਿਹੜਾ ਜਿੱਦਾਂ ਅਸੀਂ ਨੰਬਰ ਪਲੇਟ 'ਤੇ ਨੰਬਰ ਕੱਟੀਦੇ ਨਾ ਜੀ, ਹਾਂਜੀ, ਉੱਦਾਂ ਸਾਡੇ ਸ਼ੀਟ ਮੈਟਲ ਦੇ ਪੈਨਲਸ ਕੱਟ ਹੁੰਦੇ ਆ। ਠੀਕ ਹੈ ਜੀ। ਸੋ ਉਹ ਉੱਦਾਂ ਪੈਨਲ ਟੂ ਪੈਨਲ ਅਸੀਂ ਫਿਰ ਦੁਬਾਰਾ ਉਹਨੂੰ ਫਿਕਸ ਕਰਕੇ ਅਤੇ ਅਸੀਂ ਉਹਨੂੰ ਜੋੜ ਦੇਈਦਾ ਜੀ। ਠੀਕ ਹੈ ਜੀ। ਅਤੇ ਇਹ ਸਾਰਾ ਕੰਮ PB7 ਮੋਡੀਫਾਇਰਸ ਇੱਥੇ ਹੀ ਤੁਹਾਡੇ ਹੁੰਦਾ ਹੈ ਕਿ ਤੁਸੀਂ ਕਿਤੋਂ ਕਰਵਾ ਕੇ ਦਿੰਦੇ ਹੋ? ਨਹੀਂ, ਸਾਡਾ ਫੈਬਰੀਕੇਸ਼ਨ ਪਾਰਟ 'ਚ ਸਾਡੇ ਪਾਰਟਨਰਸ ਨੇ ਜੀ, ਮੈਟਲ ਸਮਿਥ ਫੈਬਰੀਕੇਸ਼ਨਸ ਮੋਹਾਲੀ। ਠੀਕ ਹੈ ਜੀ। ਸੋ ਉਹ ਸਾਡੇ ਲਈ ਡਿਜ਼ਾਈਨਿੰਗ ਅਤੇ ਉਹ ਚੀਜ਼ਾਂ ਸਾਰੀਆਂ ਮੈਨੇਜ ਕਰਦੇ ਨੇ, ਬਟ ਸਾਰਾ ਜਿਹੜਾ ਫਿਨਿਸ਼ਿੰਗ ਅਤੇ ਬਾਕੀ ਸਭ ਕੁਝ ਇੱਥੇ ਹੁੰਦਾ ਜੀ। ਠੀਕ ਹੈ ਜੀ। ਅਤੇ ਭਾਅ ਜੀ ਇਹਨੂੰ ਕਲਰ ਆਪਾਂ ਮਤਲਬ ਸਾਡੇ ਸਿਰਫ ਪੈਨਲਸ ਕੱਟ ਹੋ ਕੇ ਆਉਂਦੇ ਨੇ ਉੱਥੋਂ? ਓਕੇ। ਐਂਡ ਉਸ ਤੋਂ ਬਾਅਦ ਫਿਕਸ ਕਰਨਾ, ਉਹਨੂੰ ਫਾਈਨਲ ਫਿਨਿਸ਼ ਤੱਕ ਲੈ ਕੇ ਜਾਣਾ, ਪੇਂਟ ਕਰਨਾ, ਉਹ ਸਭ ਸਾਡਾ ਕੰਮ ਹੈ। ਸਭ ਕੁਝ ਇੱਥੇ ਹੀ ਹੋ ਰਿਹਾ ਨਾ ਉਹਦਾ? ਉਹ ਸਾਡਾ ਕੰਮ ਹੈ ਜੀ। ਅਤੇ ਭਾਅ ਜੀ ਆਪਾਂ ਜਿਹੜਾ ਦੇਖ ਰਹੇ ਹਾਂ ਕਿ ਇਹਨੂੰ ਇੱਥੇ ਜਿਹੜਾ ਪੇਂਟ ਵੱਜਿਆ ਹੋਇਆ, ਪੇਂਟ ਕਿਹੜਾ, ਕੋਡ ਕਿਹੜੀ ਹੈ ਜੀ ਇਹ? ਇਹ ਹੈਗਾ ਜੀ ਗਨ ਮੈਟਲ ਗ੍ਰੇ। ਗਨ ਮੈਟਲ ਗ੍ਰੇ ਕਲਰ ਹੈ, ਮੈਟ ਮੈਟ ਫਿਨਿਸ਼ ਹੈ ਜੀ। ਓਨਰਸ ਨੇ ਕਲਰ ਡਿਸਾਈਡ ਨਹੀਂ ਕੀਤਾ ਸੀ, ਉਹਨਾਂ ਨੇ ਸਾਡੇ 'ਤੇ ਛੱਡਤਾ ਸੀ ਵੀ ਤੁਸੀਂ ਦੇਖ ਲਓ ਕਿਹੜਾ ਕਲਰ ਤੁਸੀਂ ਕਰਨਾ ਚਾਹੁੰਦੇ। ਠੀਕ ਹੈ। ਸੋ ਮੈਨੂੰ ਲੱਗਿਆ ਸੀ ਕਿ ਬਲੈਕ ਦੇ ਨਾਲ ਅਗਰ ਅਸੀਂ ਵਾਈਟ ਕਰਾਂਗੇ ਤਾਂ ਸੋਰੀ ਵਾਈਟ ਗੱਡੀ ਨਾਲ ਅਸੀਂ ਬਲੈਕ ਕਰਾਂਗੇ ਤਾਂ ਉਹ ਬਹੁਤਾ ਸਮਾਰਟ ਕੰਬੀਨੇਸ਼ਨ ਨਹੀਂ ਬਣਨਾ। ਠੀਕ ਹੈ ਜੀ। ਸੋ ਅਸੀਂ ਸਲਾਈਟਲੀ ਉਹਨੂੰ ਡਿਫਰੈਂਟ ਕਰਤਾ ਗਨ ਮੈਟਲ ਗ੍ਰੇ 'ਚ ਅਸੀਂ ਲਏ, ਬਟ ਇਹ ਕੰਬੀਨੇਸ਼ਨ ਚੰਗਾ ਲੱਗਿਆ ਜੀ, ਓਨਰਸ ਨੂੰ ਵੀ ਚੰਗਾ ਲੱਗਿਆ, ਹੋਰਾਂ ਨੇ ਵੀ ਜਿਹਨਾਂ ਲੋਕਾਂ ਨੇ ਦੇਖੀਆਂ ਗੱਡੀਆਂ, ਸੋ ਚੰਗੇ ਲੱਗ ਰਹੇ ਸੀ। ਅਤੇ ਜਿਹੜਾ ਭਾਅ ਜੀ ਇਹਦਾ ਸ਼ੀਸ਼ਿਆਂ ਦਾ ਸਾਈਜ਼ ਆਪਾਂ ਦੇਖ ਰਹੇ ਹਾਂ, ਪਿੱਛੇ ਉਹੀ ਐਵੇਂ ਆਉਂਦਾ ਹੈ ਕਿ ਤੁਸੀਂ ਆਪਣੀ ਅਕੋਰਡਿੰਗ ਬਣਵਾਉਂਦੇ ਆ ਇਹਨੂੰ ਫਿਰ? ਨਹੀਂ, ਸ਼ੀਸ਼ੇ ਤਾਂ ਇਹਦੇ ਕਸਟਮ ਮੇਡ ਨੇ ਜੀ, ਡਿਫਰੈਂਟ ਕਲਾਸਿਸ ਨੇ। ਹਾਂਜੀ, ਅਸੀਂ ਫਰਮੇ ਕੱਟ ਕੇ ਭੇਜੀ ਦੇ ਜੀ, ਉਸ ਹਿਸਾਬ ਨਾਲ ਫਿਰ ਇਹ ਬਣ ਜਾਂਦੇ ਹੁਣ, ਕਿਉਂਕਿ ਸਾਡੇ ਜਿਹੜੇ ਯੂਨੀਫਾਰਮ ਡਿਜ਼ਾਈਨਸ ਨੇ, ਸੋ ਮਤਲਬ ਸਾਡੇ ਡਿਜ਼ਾਈਨ ਸੈੱਟ ਨੇ ਜੀ, ਅਤੇ ਉਹਦੇ 'ਚ ਸ਼ੀਸ਼ਾ ਆ ਜਾਂਦਾ ਜੀ, ਬਾਰਡਰ ਲੱਗਿਆ ਹੋਇਆ ਨਾਲ ਹੀ ਫੈਕਟਰੀ ਤੋਂ ਹੀ ਆਉਂਦਾ। ਸੋ ਇਹ ਦਿਸ ਇਜ਼ ਅ ਟਫਨ ਗਲਾਸ। ਠੀਕ ਹੈ ਜੀ। ਤੇ ਭਾਜੀ ਮੈਂ ਦੇਖ ਰਿਹਾ ਕਿ ਗੱਡੀ ਦੇ ਨੀਚੇ ਤਾਂ ਚਲੋ ਇਹ ਪੇਂਟ ਸਾਈਡਾਂ ਤੇ ਵੱਜਿਆ ਹੋਇਆ, ਪਰ ਉੱਪਰ ਇਹਦੇ ਮੈਨੂੰ ਲੱਗਦਾ ਸ਼ਾਇਦ ਹਾਈਡਰੋਟੈਕ ਮਾਰਿਆ ਹੋਇਆ ਨਾ ਤੁਸੀਂ? ਹਾਂਜੀ, ਉੱਪਰ ਹਾਈਡਰੋਟੈਕ ਲੱਗਿਆ ਹੋਇਆ ਜੀ ਇਹਦੇ। ਠੀਕ ਹੈ ਜੀ। ਭਾਜੀ ਇਹਦੇ ਆਪਾਂ ਸਾਈਡਾਂ ਤੇ ਹਾਈਡਰੋ ਨਹੀਂ ਕੀਤਾ, ਉੱਪਰ ਕਾਹਤੋਂ ਕੀਤਾ ਹੋਇਆ ਫਿਰ? ਕਿਉਂਕਿ ਓਨਰਸ ਨੂੰ ਸਾਈਡ ਤੇ ਪਲੇਨ ਫਿਨਿਸ਼ ਚਾਹੀਦੀ ਸੀ।
ਠੀਕ ਹੈ ਜੀ। ਸੋ ਸਾਨੂੰ ਲੱਗਿਆ ਕਿ ਉੱਤੇ ਕਿਉਂਕਿ ਇੱਕ ਤਾਂ ਜਿਹੜੀ ਰੂਫ ਆ ਹਮੇਸ਼ਾ ਐਕਸਪੋਜ਼ਡ ਰਹਿੰਦੀ ਆ, ਜਿਹੜੀਆਂ ਸਰਫੇਸ ਜਿਹੜੀ ਆਪਣੀ ਐਟਮੋਸਫੇਰਿਕ ਕੰਡੀਸ਼ਨਸ ਨੂੰ ਧੁੱਪ ਹੋ ਗਈ, ਹਾਂਜੀ ਬਾਰਿਸ਼ ਹੋ ਗਈ, ਬਾਹਰ ਤਰੇਲ 'ਚ ਖੜੀ ਹੈ ਗੱਡੀ, ਸੋ ਉਸ ਚੀਜ਼ ਤੋਂ ਜਿਹੜਾ ਸਰਫੇਸ ਦੀ ਪ੍ਰੋਟੈਕਸ਼ਨ ਬਹੁਤ ਜ਼ਿਆਦਾ ਸਟਰੋਂਗ ਹੁੰਦੀ ਆ ਉਹਦੀ। ਠੀਕ ਹੈ ਜੀ। ਅਗਰ ਤੁਸੀਂ ਗੱਡੀ ਨੂੰ ਟੋਪ ਵਿਊ ਦੇਖੋਗੇ ਗੱਡੀ ਦਾ ਤਾਂ ਬੜਾ ਇੱਕ ਸਮਾਰਟ ਜਿਹੜੀ ਆ ਉਹਦੀ ਫੋਟੋ ਆਊਗੀ, ਗੱਡੀ ਸੋਹਣੀ ਲੱਗਦੀ ਆ। ਹਾਂਜੀ, ਹੈ ਨਾ। ਤੇ ਇਹਦਾ ਭਾਜੀ ਹੋਰ ਬੈਨੀਫਿਟ ਕੀ ਆ ਹਾਈਡਰੋਟੈਕ ਦਾ ਜੇ ਆਪਾਂ ਮਾਰਦੇ ਆਪਣੀ ਗੱਡੀ? ਬੇਸਿਕਲੀ ਇਹ ਹੁੰਦੀ ਆ ਜੀ ਰਬਰਾਈਜ਼ਡ ਕੋਟਿੰਗ ਦੀ, ਪਲਾਸਟਿਕ ਹੁੰਦਾ ਬੇਸਿਕਲੀ, ਠੀਕ ਹੈ, ਪਲਾਸਟਿਕ ਕੋਟਿੰਗ। ਠੀਕ ਹੈ, ਇਹ ਬਹੁਤ ਜ਼ਿਆਦਾ ਡਿਊਰੇਬਲ ਹੁੰਦਾ ਇਹ, ਜਿਹੜਾ ਤੁਹਾਡਾ ਰਸਟ ਨਹੀਂ ਲੱਗਦਾ ਜੀ ਸਰਫੇਸ 'ਤੇ। ਠੀਕ ਹੈ, ਇੱਕ ਇਹਦੀ ਆਪਣੀ ਬਹੁਤ ਸੋਹਣੀ ਫਿਨਿਸ਼ ਹੁੰਦੀ ਆ, ਜਿਹੜਾ ਟੈਕਸਚਰਡ ਫਿਨਿਸ਼ ਆ ਜਾਂਦੀ ਆ, ਪੇਂਟੇਬਲ ਹੁੰਦੀ ਆ, ਜਿਹੜਾ ਮਰਜ਼ੀ ਪੇਂਟ ਕਰ ਸਕਦੇ ਹਾਂ ਅਸੀਂ ਇਹਨੂੰ। ਠੀਕ ਹੈ ਜੀ। ਸੋ ਇਹ ਮਤਲਬ ਇਹਦੇ ਬਹੁਤ ਸਾਰੇ ਪਰਪਸਿਸ ਨੇ। ਠੀਕ ਹੈ, ਇਹ ਬੇਸਿਕਲੀ ਫੈਕਟਰੀ ਤੋਂ ਕਾਰਜ ਦੇ ਥੱਲੇ ਜਿਹੜੀ ਹੋ ਕੇ ਆਉਂਦੀ ਹੈ ਨਾ ਜੀ, ਉਹ ਵਾਲੀ ਅਤੇ ਇਹਨੂੰ ਪੇਂਟ ਆਪਾਂ ਕੋਈ ਵੀ ਕਰ ਸਕਦੇ, ਇਹਨੂੰ ਕੋਈ ਵੀ ਪੇਂਟ ਕਰ ਸਕਦੇ ਜੀ। ਅਤੇ ਹੋਰ ਗੱਡੀ ਨੂੰ ਹੀਟ ਤੋਂ ਵੀ ਬਚਾਉਂਦਾ ਇਹ? ਬਿਲਕੁਲ ਬਚਾਉਂਦਾ ਜੀ, ਇੰਸੂਲੇਸ਼ਨ ਹੋ ਜਾਂਦੀ ਹੈ ਇਹਦੀ, ਕਾਫੀ ਮੋਟੀ ਤਾਂ ਹੋ ਜਾਂਦੀ ਹੈ ਪੇਂਟ 'ਤੇ। ਠੀਕ ਹੈ। ਸੋ ਕਿਉਂਕਿ ਹਾਰਡ ਟੋਪ ਆ, ਮਟੈਲਿਕ ਹਾਰਡ ਟੋਪ ਆ, ਸੋ ਉਹਨੂੰ ਇੰਸੂਲੇਟ ਤਾਂ ਕਰਨਾ ਹੀ ਪਊਗਾ ਤਾਂ ਕਿ ਅੰਦਰ ਜਿਹੜੀ ਹੀਟ ਨਾ ਆਵੇ ਅਤੇ ਏ ਸੀ ਦੀ ਜਿਹੜੀ ਇਫੈਕਟਿਵਨੈਸ ਆ ਉਹ ਵੱਧ ਜਾਵੇ। ਅਤੇ ਇਸ ਚੀਜ਼ ਦੀ ਭਾਅ ਜੀ ਲਾਈਫ ਕਿੰਨੀ ਕੁ ਹੁੰਦੀ ਆ? ਬਹੁਤ ਲਾਈਫ ਹੁੰਦੀ ਹੈ, ਜਿੰਨੀ ਗੱਡੀ ਦੀ ਲਾਈਫ ਹੁੰਦੀ ਹੈ ਜੀ ਉੰਨੀ ਇਸ ਚੀਜ਼ ਦੀ ਲਾਈਫ ਹੁੰਦੀ ਹੈ। ਕਹਿ ਸਕਦੇ 30-35 ਸਾਲ ਹੋ ਸਕਦੀ ਹੈ? ਹੋ ਸਕਦੀ ਹੈ, ਬਿਲਕੁਲ ਹੋ ਸਕਦੀ ਹੈ ਜੀ, ਵਾਈ ਨੋਟ। ਠੀਕ ਹੈ ਜੀ। ਅਤੇ ਭਾਅ ਜੀ ਹੋਰ ਆਪਾਂ ਇਸ ਗੱਡੀ ਦੇ ਵਿੱਚ ਜਦੋਂ ਆਪਾਂ ਕਹਿ ਰਹੇ ਕਿ ਤੁਸੀਂ ਹਾਰਡ ਟੋਪ ਇਹਦੀ ਕੀਤੀ ਤਾਂ ਅੰਦਰੋਂ ਵੀ ਤੁਹਾਨੂੰ ਉਹਦਾ ਕੰਮ ਕਰਨਾ ਪਿਆ, ਹੋ ਸਕਦਾ ਇੰਟੀਰੀਅਰਸ ਕੀਤੇ ਨੇ ਜੀ ਅਸੀਂ ਇਹਦੇ, ਇੰਟੀਰੀਅਰਸ ਤੁਹਾਨੂੰ ਦਁਖਾਉਂਦੇ ਹਾਂ। ਮੈਂ ਪਿੱਛੇ ਆਉਣਾ ਜੀ, ਅਤੇ ਆਪਾਂ ਮੈਂ ਪਿੱਛੋਂ ਦਿਖਾਉਣਾ ਕਿ ਇਹਦੇ ਇੰਟੀਰੀਅਰ, ਇਹਦੇ ਇੰਟੀਰੀਅਰ ਦੇ ਵਿੱਚ ਭਾਅ ਜੀ ਕਿਹੜੇ ਕਿਹੜੇ ਕੰਮ ਕੀਤੇ ਨੇ ਤੁਸੀਂ? ਇਹਦੇ ਇੰਟੀਰੀਅਰ ਦੇ ਵਿੱਚ ਅਸੀਂ ਸਿਰਫ ਜਿਹੜੀ ਰੂਫ ਬਣੀ ਆ ਜੀ ਹਾਰਡ ਟੋਪ 'ਤੇ, ਆ ਸਭ ਇਹਦੀ ਲਾਈਨਿੰਗ ਲੱਗੀ ਆ, ਅਤੇ ਬਾਕੀ ਸੀਟਸ ਤਾਂ ਓਰਿਜਨਲ ਹੀ ਨੇ ਜੀ, ਅਸੀਂ ਕੋਈ ਨਾ ਸੀਟ ਕਵਰਸ ਲਾਏ ਨਾ ਮੈਟਿੰਗ ਕੀਤੀ ਆ, ਉਹ ਚੀਜ਼ਾਂ ਅਸੀਂ ਨਹੀਂ ਕੀਤੀਆਂ। ਠੀਕ ਹੈ ਜੀ। ਸੋ ਜੋ ਅਸੀਂ ਚੀਜ਼ਾਂ ਨਵੀਆਂ ਬਣਾਈਆਂ ਅਸੀਂ ਉਹੀ ਚੀਜ਼ਾਂ ਨੂੰ ਲਾਈਨਅਪ ਕਰਤਾ ਜੀ। ਭਾਅ ਜੀ ਮੈਂ ਦੇਖ ਰਿਹਾ ਕਿ 18 ਨੂੰ ਨਾ ਇੱਕ ਮਾਰ ਹੁੰਦੀ ਆ ਸ਼ੁਰੂ ਤੋਂ ਹੀ, ਕਿ ਇਹਨਾਂ 'ਚ ਲੀਕੇਜ ਦੀ ਪ੍ਰੋਬਲਮ ਕਦੀ ਜਾਂਦੀ ਨਹੀਂ ਜਿਹੜੀਆਂ ਪੁਰਾਣੀਆਂ 18 ਨੇ ਹਾਰਡ ਟੋਪ ਜਦੋਂ ਆਪਾਂ ਕਰਵਾਉਂਦੇ ਹਾਂ? ਦੇਖੋ ਹੁਣ 18 ਦੇ ਵਿੱਚ ਲੀਕੇਜਸ ਦੀਆਂ ਪ੍ਰੋਬਲਮਸ ਤਾਂ ਮੰਨ ਲਓ, ਇਹਨਾਂ ਦੇ ਵਿੱਚ ਤਾਂ ਮੋਰਲੇ ਫਰੰਟ ਡੋਰਸ ਤੋਂ ਵੀ ਲੀਕੇਜ ਆਉਂਦੀ ਆ। ਬਿਲਕੁਲ। ਠੀਕ ਹੈ ਜੀ, ਉਹਨੂੰ ਅਸੀਂ ਕੁਛ ਨਹੀਂ ਕੀਤਾ। ਸੋ ਜਿਹੜੀਆਂ ਲੀਕੇਜਸ ਹੈ ਨਾ ਜੀ, ਹਾਂਜੀ, ਸਾਡੀ ਟੋਪ 'ਚੋਂ ਤਾਂ ਨਹੀਂ ਆਉਣਗੀਆਂ, ਬਟ ਅਦਰਵਾਈਜ਼ ਗੱਡੀ ਦੇ ਵਿੱਚ ਹੁਣ ਆਪਣੇ ਸਟਰਕਚਰ 'ਚੋਂ ਇੱਧਰੋਂ ਤੋਂ ਫਰੰਟ ਡੋਰ 'ਚੋਂ ਆ ਜਾਏ ਜਾਂ ਇੱਥੋਂ ਦੀ ਆ ਜਿੱਦਾਂ ਇੱਥੇ ਜੋੜ ਹੁੰਦੇ ਨੇ ਜੀ, ਇੱਥੋਂ ਪਾਣੀ ਆ ਜਾਏ, ਇਹਨਾਂ 'ਚ ਆ ਜਾਂਦਾ ਜੀ। ਇਹ ਵਾਲੀਆਂ ਪ੍ਰੋਬਲਮਸ ਈਵਨ ਗੋਰਿਆਂ ਨੂੰ ਜੀਪ ਰੈਂਗਲਰਸ ਦੇ ਵਿੱਚ ਵੀ ਹੈਗੀਆਂ, ਜਿਹੜੀਆਂ 70-70 ਲੱਖ ਰੁਪਏ ਅਤੇ ਹਰ ਜੀਪ ਦੇ, ਹਰ ਜੀਪ ਨੂੰ ਇੱਕ ਬਖਸ਼ਿਸ਼ ਬੇਸਿਕਲੀ ਜੀ, ਇਹ ਡਿਜ਼ਾਈਨ ਇੱਦਾਂ ਦਾ ਆ। ਠੀਕ ਹੈ, ਕਿਉਂਕਿ ਇਹ ਖੁੱਲ੍ਹਣ ਵਾਲੀਆਂ ਗੱਡੀਆਂ ਨੇ। ਠੀਕ ਹੈ। ਸੋ ਉਹਨਾਂ ਦੇ ਵਿੱਚ ਕੰਪਨੀਜ਼ ਬਹੁਤ ਜ਼ੋਰ ਲਾਉਂਦੀਆਂ ਨੇ, ਬਟ ਸਟਿਲ ਥੋੜ੍ਹੇ ਬਹੁਤ ਲੀਕੇਜਸ ਦੀਆਂ ਪ੍ਰੋਬਲਮਸ ਜਿਹੜੀਆਂ ਰਹਿ ਸਕਦੀਆਂ, ਪਰ ਸਾਡੀ ਰੂਫ ਦੇ ਵਿੱਚ ਕੋਈ ਪ੍ਰੋਬਲਮ ਨਹੀਂ। ਅੱਛਾ, ਇਹ ਚੀਜ਼ ਜਿਹੜੀ ਅਸੀਂ ਲਾਵਾਂਗੇ ਉਹਦੇ 'ਚ ਕੋਈ ਪ੍ਰੋਬਲਮ? ਅੱਛਾ, ਉਹ ਆਪਾਂ ਗਰੰਟਿਡ ਕਹਿੰਦੇ ਹਾਂ ਕਿ ਸਾਡੇ ਕੰਮ 'ਚ ਪ੍ਰੋਬਲਮ ਨਹੀਂ ਹੋਏਗੀ। ਠੀਕ ਹੈ, ਬਾਕੀ ਹੋ ਸਕਦਾ ਬਾਏ ਐਨੀ ਚਾਂਸ ਕਿਤੇ ਸ਼ੀਸ਼ਾ ਫਿਕਸ ਕਰਨ ਲੱਗੇ ਕੋਈ ਮਾਈਨਰ ਕੋਈ ਇਸ਼ੂ ਰਹਿ ਜਾਣ, ਉਹ ਆਫ ਕੋਰਸ ਅਸੀਂ ਉੱਥੇ ਉਸ ਚੀਜ਼ ਲਈ ਰਿਸਪੋਂਸੀਬਲ ਹਾਂ। ਠੀਕ ਹੈ, ਉਹ ਤੁਸੀਂ ਫਿਕਸ ਹੋਣਾ ਨਹੀਂ ਚਾਹੀਦਾ, ਅਸੀਂ ਚੈੱਕ ਕਰਕੇ ਗੱਡੀ ਡਿਲੀਵਰ ਕਰਦੇ ਹਾਂ। ਠੀਕ ਹੈ ਜੀ, ਬਟ ਹਿਊਮਨ ਐਰਰ ਦੇ ਹਮੇਸ਼ਾ ਚਾਂਸਸ ਰਹਿੰਦੇ ਹੁੰਦੇ। ਬਿਲਕੁਲ ਜੀ। ਅਤੇ ਭਾਅ ਜੀ ਇੰਟੀਰੀਅਰ ਤੋਂ ਇਲਾਵਾ ਹੋਰ ਬਾਰੇ ਬਾਹਰ ਵੀ ਮੈਂ ਦੇਖ ਰਿਹਾ ਕਈ ਚੀਜ਼ਾਂ ਇਸ ਗੱਡੀ ਦੀਆਂ ਨਵੀਆਂ ਲੱਗੀਆਂ ਹੋਈਆਂ ਨੇ, ਹੈ ਨਾ ਜੀ? ਅਤੇ ਇਹਦਾ ਹੋਰ ਭਾਅ ਜੀ ਕੀ ਨਵਾਂ ਹੁਣ ਤੱਕ ਲਾ ਚੁੱਕੇ ਹੋ? ਵੀਲ ਆਰਚਸ ਨਵੀਆਂ ਲੱਗੀਆਂ ਨੇ ਜੀ, ਇਹਨੂੰ ਪੁਰਾਣੇ ਟਾਈਪ ਦੀਆਂ ਲੱਗੀਆਂ ਹੋਈਆਂ ਸੀ, ਇਹਨੂੰ ਅਸੀਂ ਅਪਗ੍ਰੇਡ ਕਰਕੇ ਨਵੇਂ ਮਾਡਲ ਦੀਆਂ ਲਾਤੀਆਂ। ਠੀਕ ਹੈ ਜੀ। ਇਹ ਓਰਿਜਨਲ ਨੇ ਜੀ। ਅੱਛਾ, ਇਹ ਓਰਿਜਨਲ ਮਹਿੰਦਰਾ ਦੀਆਂ ਨੇ? ਮਹਿੰਦਰਾ ਦੀਆਂ ਨੇ, ਐਂਡ ਜਿਹੜੀ 2016-17 'ਚ ਜਿਹੜੀਆਂ ਆਈ ਥਿੰਕ ਥਾਰਸ ਆਈਆਂ ਸੀ ਉਹਨਾਂ 'ਚ ਇਹ ਵਾਲੇ ਆ ਗਏ ਸੀ ਜੀ। ਅੱਛਾ, ਅਤੇ ਭਾਅ ਜੀ ਇਹਨਾਂ ਦੀ ਕੋਸਟਿੰਗਸ ਕੀ ਪੈਂਦੀ ਹੋਊਗੀ ਜੇ ਆਪਾਂ ਲਾ ਕੇ ਦੇਖੀਏ ਤਾਂ? ਇਹ ਮੈਨੂੰ ਹੁਣ ਐਗਜੈਕਟਲੀ ਨਹੀਂ ਪਤਾ, ਮੇਰੇ ਖਿਆਲ 3-3.5 ਹਜ਼ਾਰ ਦੇ ਵਿੱਚ ਮਿਲ ਜਾਂਦੀਆਂ ਜੀ ਚਾਰੋ ਇਹ, ਸ਼ਾਇਦ ਮੈਨੂੰ ਐਗਜੈਕਟਲੀ ਨਹੀਂ ਮੈਂ ਕਹਿ ਸਕਦਾ ਕਿਉਂਕਿ ਮੈਨੂੰ ਵੀ ਹੁਣ ਯਾਦ ਨਹੀਂ, ਮੈਂ ਹਲੇ ਇਹਦਾ ਬਿੱਲ ਨਹੀਂ ਚੈੱਕ ਕੀਤਾ। ਓਕੇ। ਸੋ ਸਾਡਾ ਕਿਉਂਕਿ ਰੂਟੀਨ 'ਚ ਕਾਫੀ ਸਾਰਾ ਸਮਾਨ ਆਉਂਦਾ ਨਾਲ ਔਡਰ 'ਚ ਵੀ ਆ ਗਿਆ, ਸੋ ਵੀ ਆਰ ਨੋਟ ਚੈੱਕ ਦ ਬਿੱਲ, ਅਪਰੋਕਸੀਮੇਟ ਇੰਨਾ ਕੁ ਹੋਣਾ ਚਾਹੀਦਾ ਜੀ 3-4 ਹਜ਼ਾਰ ਦੇ ਵਿੱਚ। ਅਤੇ ਹੋਰ ਭਾਅ ਜੀ ਇਹਦੇ ਆਪਾਂ ਬੰਪਰ ਦੇਖਦੇ ਹਾਂ, ਅਗਲਾ ਪਿਛਲਾ ਬੰਪਰ ਉਹ ਵੀ ਮੈਨੂੰ ਲੱਗਦਾ ਰੀਪੇਂਟ ਹੋਏ ਨੇ। ਹਾਂਜੀ, ਰੀਪੇਂਟ ਹੋਏ ਨੇ ਦੋਨੋਂ ਬੰਪਰ। ਹਾਂਜੀ, ਇਹਨਾਂ 'ਚ ਨਾ ਜੀ ਬਾਈ ਡਿਫਾਲਟ ਫੈਕਟਰੀ ਤੋਂ ਹੀ ਪ੍ਰੋਬਲਮ ਆਉਂਦੀ ਹੁੰਦੀ ਸੀ ਕਿ ਚੈਸੀਆਂ ਦਾ ਰੰਗ ਉੱਡ ਜਾਂਦਾ ਹੁੰਦਾ ਸੀ, ਸੋ ਪਤਾ ਨਹੀਂ ਐਕਚੁਅਲੀ ਹੌਟ ਸੈਲਿੰਗ ਸੀਗੀ ਜੀ, ਕੰਪਨੀਆਂ ਨੂੰ ਫਟਾਫਟ ਸੀਗਾ ਕਿ ਬਣਾ ਬਣਾ ਕੇ ਅਸੀਂ ਵੇਚੀ ਚੱਲੀਏ। ਸੋ ਕੁਆਲਿਟੀ ਇਸ਼ੂਸ ਤਾਂ ਰਹੇ ਆ ਜੀ ਮਹਿੰਦਰਾ 'ਚ ਪਹਿਲਾਂ, ਹੁਣ ਤਾਂ ਚਲੋ ਬਹੁਤ ਜ਼ਿਆਦਾ ਇੰਪਰੂਵ ਹੋ ਗਈਆਂ। ਸੋ ਅਸੀਂ ਇਹਦਾ ਫਰੰਟ ਲੈਡਰ ਥੋੜ੍ਹਾ ਜਿਹਾ ਕੀਤਾ ਜੀ, ਪੇਂਟ ਬੰਪਰਸ ਕੀਤੇ ਨੇ, ਅਤੇ ਜਿੰਨਾ ਕੁ ਸਾਨੂੰ ਲੱਗਦਾ ਸਸਪੈਂਸ਼ਨ ਜਿਹੜੀਆਂ ਚੀਜ਼ਾਂ ਵਿਜ਼ੀਬਲ ਨੇ, ਠੀਕ ਹੈ ਜੀ, ਉਹ ਚੀਜ਼ਾਂ ਅਸੀਂ ਇਹਨੂੰ ਬਿਊਟੀਫਾਈ ਕਰਨ ਲਈ ਅਸੀਂ ਪੇਂਟ ਕਰ, ਹਾਂਜੀ, ਇਹ ਕੰਪਲੀਮੈਂਟਰੀ ਕਰਦੇ ਹੋ? ਇਹ ਅਸੀਂ ਕੰਪਲੀਮੈਂਟਰੀ ਕਰਦੇ, ਠੀਕ ਹੈ ਜੀ, ਕਿ ਗੱਡੀ ਇੱਥੋਂ ਸਨੱਖੀ ਹੋ ਕੇ ਜਾਵੇ ਨਾ। ਬਿਲਕੁਲ, ਕਿਉਂਕਿ ਫਿਰ ਬਾਕੀ ਸਾਰੀ ਨਵੀਂ ਲੱਗਣੀ ਸੀ ਜੀ, ਇਹਨਾਂ ਚੀਜ਼ਾਂ ਤੋਂ ਪੁਰਾਣੀ ਲੱਗਦੀ ਸੀ, ਸੋ ਇਹ ਅਸੀਂ ਕਰਤਾ ਜੀ। ਠੀਕ ਹੈ ਜੀ। ਅਤੇ
ਹੁਣ ਅਸੀਂ ਅਗਰ ਇਹਨੂੰ ਝਾੜੀਆਂ 'ਚ ਲੈ ਜਾਵਾਂਗੇ ਜਾਂ ਅਸੀਂ ਕੋਈ ਚੀਜ਼ਾਂ ਉੱਪਰ ਰੱਖ ਕੇ ਰਗੜੀ ਜਾਵਾਂਗੇ ਤਾਂ ਆਫਕੋਰਸ ਸਕ੍ਰੈਚਸ ਪੈਣਗੇ, ਮਿੱਟੀ ਵਾਲਾ ਕੱਪੜਾ ਮਾਰਾਂਗੇ ਫਿਰ ਵੀ ਸ਼ਾਈਨ ਘਟੂਗੀ। ਅੱਛਾ ਕੰਪਾਊਂਡਿੰਗ ਦੀ ਜੇ ਆਪਾਂ ਗੱਲ ਕਰੀਏ ਭਾਜੀ, ਸਾਡੇ ਕਈ ਵੀਰਾਂ ਨੂੰ ਸ਼ਾਇਦ ਨਾ ਪਤਾ ਹੋਵੇ ਕਿ ਜੇ ਆਪਾਂ ਗੱਡੀ ਕੰਪਾਊਂਡ ਕਰਾਉਂਦੇ ਹਾਂ ਤਾਂ ਉਸ ਕੰਪਾਊਂਡ ਦੀ ਸਾਂਭ ਸੰਭਾਲ ਬਾਅਦ 'ਚ ਆਪਾਂ ਕਿਵੇਂ ਕਰਨੀ ਹੈ? ਸਾਂਭ ਸੰਭਾਲ ਤਾਂ ਇਹੀ ਹੁੰਦਾ ਜੀ, ਕੰਪਾਊਂਡਿੰਗ ਬੇਸਿਕਲੀ ਕੀ ਹੁੰਦਾ, ਕੰਪਾਊਂਡ ਨਾਲ ਅਸੀਂ ਪੇਂਟ ਦੀ ਉਹ ਵਾਲੀ ਲੇਅਰ ਕੱਢ ਦਿੰਦੇ ਜਿਹ 'ਚ ਡਿਫੈਕਟ ਹੁੰਦੇ ਆ। ਠੀਕ ਹੈ, ਠੀਕ ਹੈ ਜੀ। ਸੋ ਕੰਪਾਊਂਡਿੰਗ ਰਿਪੀਟਡ ਨਹੀਂ ਹੋਣੀ ਚਾਹੀਦੀ। ਜਿੰਨੀ ਜ਼ਿਆਦਾ ਵਾਰ ਕੰਪਾਊਂਡਿੰਗ ਕਰਾਂਗੇ ਉਨੀ ਵਾਰੀ ਅਸੀਂ ਪੇਂਟ ਦੀ ਇੱਕ ਲੇਅਰ ਜਿਹੜੀ ਆ ਉਹ ਕੱਟ ਦਾਂਗੇ। ਅੱਛਾ, ਉਨੀ ਵਾਰੀ ਉਹ ਲੇਅਰ ਉੱਥੋਂ ਚੱਕ ਰਹੇ ਹਾਂ ਆਪਾਂ। ਹਾਂਜੀ, ਔਰ ਜਿੰਨੇ ਵਧੀਆ ਕੰਪਾਊਂਡਸ ਹੋਣਗੇ ਉਨੀ ਹੀ ਲੇਅਰ ਦੀ ਜਿਹੜੀ ਆ ਕਟਿੰਗ ਉਹ ਮਿਨੀਮਲ ਕਰਦੇ ਅਤੇ ਗਲੋਸ ਜ਼ਿਆਦਾ ਦਿੰਦੇ। ਠੀਕ ਹੈ, ਠੀਕ ਹੈ ਜੀ। ਅਤੇ ਜਿਹੜੇ ਆਮ ਲੋਕ ਤੁਸੀਂ ਦੇਖੋਗੇ ਜੀ 500,000 'ਚ ਵੀ ਗੱਡੀ ਕੰਪਾਊਂਡ ਕਰ ਦਿੰਦੇ ਆ, ਬਿਲਕੁਲ। ਸੋ ਬਹੁਤ ਲੋਅ ਕੁਆਲਿਟੀ ਦੇ ਕੰਪਾਊਂਡਸ ਹੁੰਦੇ ਜੀ, ਉਹਨੂੰ ਅਸੀਂ ਮਿੱਟੀ ਵਾਲਾ ਕੰਪਾਊਂਡ ਕਹਿੰਦੇ ਹਾਂ ਜੀ। ਅੱਛਾ, ਕਿਉਂਕਿ ਉਹਨੂੰ ਤੁਸੀਂ ਜਦੋਂ ਇੱਦਾਂ ਟੈਕਸਚਰ ਨੂੰ ਫੀਲ ਕਰੋ ਤੁਹਾਨੂੰ ਐਂ ਲੱਗੂਗਾ ਤੁਸੀਂ ਰੇਤਾ ਆਪਣੇ ਹੱਥ ਫੜਿਆ ਹੋਇਆ। ਉਹ ਬੇਸਿਕਲੀ ਪੇਂਟ ਨੂੰ ਕੱਟ ਦਿੰਦੇ ਆ ਜੀ ਅਤੇ ਚਮਕ ਆਉਂਦੀ ਨਹੀਂ ਉਹਨਾਂ ਦੇ ਨਾਲ। ਠੀਕ ਹੈ, ਸੋ ਉਹ ਬਹੁਤ ਹਾਰਮਫੁਲ ਹੁੰਦੇ ਆ ਜੀ। ਇਸ ਕਰਕੇ ਅਗਰ ਕੰਪਾਊਂਡਿੰਗ ਦੀ ਲੋੜ ਪਵੇ ਬਾਈ ਐਨ ਚਾਂਸ ਤੇ ਬਹੁਤ ਪ੍ਰੀਮੀਅਮ ਕੰਪਾਊਂਡ ਜਿਹੜੇ ਆ ਯੂਜ਼ ਕਰਨੇ ਚਾਹੀਦੇ ਆ ਜੀ। ਇਹ ਤੁਹਾਡੀ ਆਪਣੀ ਕਾਰ ਦੀ ਜਿਹੜੀ ਆ ਪੇਂਟ ਦੀ ਜਿਹੜੀ ਲਾਈਫ ਅਲੋਂਗ ਕਰ ਦੂਗੀ। ਅਦਰਵਾਈਜ਼ ਤੁਸੀਂ ਜੇ ਸਿਰਫ 1,000-2,000 ਰੁਪਏ ਪੈਸੇ ਬਚਾਉਣ ਦੇ ਚੱਕਰ 'ਚ ਕੰਪਾਊਂਡਿੰਗ ਕਰਾਉਂਦੇ ਤਾਂ ਉਹਦੇ ਨਾਲੋਂ ਤਾਂ ਨਾ ਕਰਾਓ ਜੀ, ਫਿਰ ਪੇਂਟ ਖਰਾਬ ਹੋ ਜਾਂਦੇ ਜੀ। ਇੱਕ ਹਿਸਾਬ ਨਾਲ ਕੰਪਾਊਂਡਿੰਗ ਜਿਹੜੀ ਆ ਉਹ ਆਪਣੇ ਪੇਂਟ ਦੀ ਲਾਈਫ ਘਟਾ ਰਿਹਾ ਨਾ? ਬਿਲਕੁਲ ਬਿਲਕੁਲ ਘਟਾ ਰਿਹਾ ਜੀ, ਕੰਪਾਊਂਡਿੰਗ ਨਾਲ ਪੇਂਟ ਦੀ ਲਾਈਫ ਘਟਦੀ ਆ। ਇਸੇ ਕਰਕੇ ਮੈਂ ਇਨਸਿਸਟ ਕਰਦਾ ਹੁੰਦਾ ਅਗਰ ਕਰਾਉਣੀ ਆ ਤਾਂ ਚੰਗੀ ਵਾਲੀ ਕਰਾਓ, ਚੰਗੀ ਵਾਲੀਆਂ ਮਹਿੰਗੀਆਂ ਜ਼ਰੂਰ ਹੁੰਦੀਆਂ ਨੇ, ਨਹੀਂ ਤਾਂ ਨਾ ਕਰਾਓ। ਤੇ ਇਹਦਾ ਬਦਲ ਕੀ ਹੈ ਭਾਜੀ, ਜੇ ਆਪਾਂ ਕੰਪਾਊਂਡਿੰਗ ਦੀ ਗੱਲ ਕਰਦੇ ਹਾਂ, ਜੇ ਕੰਪਾਊਂਡਿੰਗ ਨਹੀਂ ਕਰਾਉਣੀ ਇਸ ਤੋਂ ਭਾਵੇਂ ਥੋੜ੍ਹਾ ਐਕਸਪੈਂਸਿਵ ਹੋ ਜਾਵੇ, ਪਰ ਇਹਦਾ ਬਦਲ ਹੈ ਕੋਈ ਕਿ ਜਿਹੜਾ ਕੰਪਾਊਂਡਿੰਗ ਦਾ? ਦੇਖੋ, ਕੰਪਾਊਂਡਿੰਗ ਤਾਂ ਪੇਂਟ ਕਰੈਕਸ਼ਨ ਦਾ ਸਟੈਪ 1 ਆ। ਅਗਰ ਤੁਹਾਡੀ ਗੱਡੀ ਦੇ ਸਕ੍ਰੈਚਸ ਹੈਗੇ ਨੇ ਤਾਂ ਕੰਪਾਊਂਡਿੰਗ ਹੋਣੀ ਕਰਨੀ ਕਰਨੀ ਡੈਫੀਨੇਟਲੀ ਹੋਣੀ ਹੈ ਜੀ। ਠੀਕ ਹੈ, ਅਗਰ ਅਸੀਂ ਉਹਨੂੰ ਉਸ ਸ਼ਾਈਨ ਨੂੰ ਲੌਕ ਕਰਨਾ ਚਾਹੁੰਦੇ ਹਾਂ ਫਿਰ ਆਪਣੇ ਕੋਲ ਬਹੁਤ ਸਾਰੀਆਂ ਆਪਸ਼ਨਸ ਆ ਜੀ, ਜਿਵੇਂ ਪੋਲੀਮਰ ਹੋ ਗਈ ਜਾਂ ਪੋਲੀਮਰ ਸੀਲੈਂਟਸ ਆ, ਆਪਣੇ ਸੈਰਾਮਿਕ ਕੋਟਿੰਗਸ ਆ ਜੀ, ਹੁਣ PPFs ਵੀ ਆ ਗਏ ਨੇ, ਪੇਂਟ ਪ੍ਰੋਟੈਕਸ਼ਨ ਫਿਲਮ। ਤੁਸੀਂ PPF ਕਰਦੇ ਹੋ? ਅਸੀਂ ਕਰਨ ਲੱਗ ਗਏ ਜੀ ਹੁਣ PPF, ਪਹਿਲਾਂ ਨਹੀਂ ਕਰ ਰਹੇ ਸੀ। ਠੀਕ ਹੈ ਜੀ, ਹੁਣ ਅਸੀਂ ਇੰਟਰੋਡਿਊਸ ਕਰਤੀ ਆ ਜੀ। ਸੇਂਟ ਗੋਬਿੰਦ ਦੀ ਆ ਜੀ ਸਾਡੇ ਕੋਲ ਅਵੇਲੇਬਲ, ਐਂਡ ਅਗਰ PPF ਕਿਸੇ ਨੇ ਕਰਾਉਣੀ ਹੈ ਤਾਂ ਸਾਡੇ ਕੋਲ PPF ਲਈ ਬੁਕਿੰਗ ਕਰਾਉਣੀ ਪਊਗੀ ਤੁਹਾਨੂੰ ਪਹਿਲਾਂ, ਫਿਰ ਕੰਪਨੀ ਦੇ ਬੰਦੇ ਆਉਣਗੇ ਜੀ। ਠੀਕ, ਉਹ ਆ ਕੇ ਅਪਲਾਈ ਕਰਕੇ ਜਾਣਗੇ। ਅੱਛਾ, ਕੰਮ ਪੂਰਾ ਪ੍ਰੋਫੈਸ਼ਨਲੀ ਕੰਮ ਹੋਊਗਾ? ਬਿਲਕੁਲ ਪ੍ਰੋਫੈਸ਼ਨਲ ਹੋਊਗਾ ਜੀ। ਭਾਜੀ, ਜੇ ਆਪਾਂ PPF ਦੀ ਗੱਲ ਕਰਦੇ ਹਾਂ, ਜੇ ਇਸੇ ਹੀ ਤਰ੍ਹਾਂ ਦੀ ਕੋਈ ਥਾਰ ਤੁਹਾਡੇ ਕੋਲ ਆਉਂਦੀ ਹੈ PPF ਦੇ ਲਈ ਤਾਂ ਉਹਦੀ ਕੋਸਟਿੰਗ ਕਿੰਨੀ ਕੁ ਪੈ ਜਾਊਗੀ? ਦੇਖੋ, ਥਾਰਸ ਤਾਂ ਬਾਜ਼ਾਰ 'ਚ 30,000-35,000 ਤੇ ਵੀ ਹੋ ਰਹੀਆਂ ਨੇ, ਪਰ ਜਿਹੜੀ ਅਸੀਂ ਕਰ ਰਹੇ ਹਾਂ ਜੀ ਉਹ 1,25,000 ਰੁਪਏ ਦੀ PPF ਹੋਊਗੀ। ਠੀਕ ਹੈ ਜੀ, ਕੁਆਲਿਟੀ ਹੁੰਦੀਆਂ ਨੇ ਜੀ, ਸੇਂਟ ਗੋਬੇਨ ਸਭ ਤੋਂ ਪ੍ਰੀਮੀਅਮ ਕੰਪਨੀ ਹੈ ਜੀ, ਐਂਡ ਉਹਦੀ 5 ਸਾਲ ਦੀ ਵਾਰੰਟੀ ਹੋਊਗੀ, ਨਾ ਤਾਂ ਉਹ ਪੀਲੀ ਹੋਊਗੀ, ਨਾ ਉਹ ਪੱਟ ਹੋਊਗੀ ਜੀ, ਨਾ ਉਹਦੇ 'ਚ ਬਬਲਸ ਹੋਣਗੇ, ਉਹਦੀਆਂ ਸੈਲਫ ਹੀਲਿੰਗ ਪ੍ਰੋਪਰਟੀਜ਼ ਹੋਣਗੀਆਂ, ਮਾਈਨਰ ਸਕ੍ਰੈਚਸ ਹੋਣੇ, ਪਰਟੀਕੁਲਰ ਟੈਂਪਰੇਚਰ ਤੇ ਲੈ ਜਾਓ ਆਪੇ। ਆਪਾਂ 5 ਸਾਲ ਦੀ ਕਹਿ ਰਹੇ ਕਿ ਵਾਰੰਟੀ ਹੈ ਭਾਜੀ ਉਹਨੂੰ, ਕੰਪਨੀ ਐਂਟਰਟੇਨ ਕਰੂਗੀ ਜੀ, ਕੋਈ ਕਲੇਮਸ ਹੋਣਗੇ ਕੰਪਨੀ ਦੇ ਬੰਦੇ ਆਉਣਗੇ, ਹਮੇਸ਼ਾ ਐਂਟਰਟੇਨ ਹੋਊਗੀ। ਇੱਦਾਂ ਨਹੀਂ ਹੋਊਗਾ ਕਿ ਕੰਪਨੀ ਵੀ ਲਾਰੇਬਾਜ਼ੀ ਕਰੀ ਜਾ ਰਹੀ ਹੈ, ਨਹੀਂ ਹੋ ਰਹੀ। ਅਗਰ ਕੰਪਨੀ ਲਾਰੇਬਾਜ਼ੀ ਕਰੂਗੀ ਤਾਂ ਅਸੀਂ ਰਿਸਪੋਂਸੀਬਲ ਹਾਂ, ਅਸੀਂ ਕਰਕੇ ਦਊਂਗੇ। ਤੇ ਭਾਜੀ, ਉਸ PPF ਦੀ ਆਪਾਂ ਲਾਈਫ ਦੀ ਗੱਲ ਕਰਦੇ ਹਾਂ, 5 ਸਾਲ ਦੀ ਤਾਂ ਵਾਰੰਟੀ ਹੈ, ਉਹਦੀ ਲਾਈਫ ਕਿੰਨੀ ਕੁ ਰਹਿ ਸਕਦੀ ਜੇ ਆਪਾਂ ਉਹਦਾ ਲਾਈਫ? ਭਾਜੀ ਉਹੀ ਅਗੇਨ ਸੇਮ ਥਿੰਗ ਕਿ ਅਗਰ ਅਸੀਂ ਕਿੱਦਾਂ ਮੇਨਟੇਨ ਕਰਦੇ ਹਾਂ, ਪਰ PPF ਬਹੁਤ ਡਿਊਰੇਬਲ ਹੁੰਦੀਆਂ ਨੇ, ਬਹੁਤ ਡਿਊਰੇਬਲ ਹੁੰਦੀਆਂ। ਠੀਕ ਹੈ, ਅਤੇ ਆਪਾਂ ਕਹਿ ਸਕਦੇ ਹਾਂ ਕਿ ਜੇਕਰ ਗੱਡੀ ਆਪਣੀ ਦੀ ਪੇਂਟ ਲਾਈਫ ਆਪਾਂ ਮੇਨਟੇਨ ਕਰਕੇ ਰੱਖਣੀ ਆ ਤਾਂ ਉਹਨੂੂੰ PPF ਜਾਂ ਆਪਾਂ ਸੈਰਾਮਿਕ ਕਰਵਾ ਸਕਦੇ ਹਾਂ ਨਾ? ਦੇਖੋ, PPF ਇੱਦਾਂ ਹੁੰਦਾ ਕਿ ਅਸੈਂਸ਼ੀਅਲ PPF ਤਾਂ ਕੁਛ ਏਰੀਆ ਹੁੰਦੇ, ਜਿੱਦਾਂ ਬੰਪਰਸ ਹੋ ਗਏ ਜੀ, ਉਹਨਾਂ 'ਤੇ ਹੋ ਜਾਣੇ ਚਾਹੀਦੇ ਆ, ਜਾਂ ਜਿੱਦਾਂ ਬੋਨਟਸ ਹੋ ਗਏ, ਕਿਉਂਕਿ ਜਦੋਂ ਅਸੀਂ ਸਾਡੇ ਇੰਡੀਆ 'ਚ ਬਹੁਤ ਪ੍ਰੋਬਲਮ ਹੈ ਸੜਕਾਂ ਦੇ 'ਚ, ਬੱਟੀਆਂ ਬਹੁਤ ਉੱਡਦੀਆਂ ਨੇ, ਸਟੋਨ ਚਿਪਸ ਹੁੰਦੇ ਬਹੁਤ, ਸੋ ਉਸ ਚੀਜ਼ ਨੂੰ ਪ੍ਰੀਵੈਂਟ ਕਰਦੀ ਹੈ ਜੀ PPF, ਐਂਡ PPF ਦੇ ਉੱਪਰ ਵੀ ਸੈਰਾਮਿਕ ਕੋਟਿੰਗ ਹੋ ਜਾਂਦੀ ਹੈ, ਉਹਦੀ ਵੀ ਲਾਈਫ ਵਧਾਉਣ ਵਾਸਤੇ। ਠੀਕ ਹੈ, ਸੋ ਬਹੁਤ ਸਾਰੀਆਂ ਚੀਜ਼ਾਂ ਨੇ ਜੀ, ਦੀਜ਼ ਆਰ ਲਗਜ਼ਰੀ ਆਈਟਮਸ, ਤੁਸੀਂ ਜਿੰਨਾ ਮਰਜ਼ੀ ਐਡ ਕਰੀ ਜਾਓ, ਜੇ ਆਪਣੀ ਗੱਡੀ ਨੂੰ ਪਿਆਰ ਕਰਦੇ ਹੋ ਫਿਰ ਤੁਸੀਂ ਕਰ ਸਕਦੇ, ਦੇਰ ਇਜ਼ ਨੋ ਲਿਮਿਟ ਟੂ ਇਟ, ਜਿੰਨਾ ਜੋ ਮਰਜ਼ੀ ਕਰਾਈ। ਤੇ ਭਾਜੀ, ਆਪਾਂ ਵੀਡੀਓ ਖਤਮ ਕਰਨ ਤੋਂ ਪਹਿਲਾਂ ਇੱਕ ਵਾਰੀ ਸਾਡੇ ਵਿਊਅਰਸ ਨੂੰ ਫਿਰ ਤੋਂ ਦੱਸ ਦਿੰਦੇ ਹਾਂ ਕਿ ਇਸ ਬੜੀ ਖੂਬਸੂਰਤ ਥਾਰ ਨੂੰ ਖੂਬਸੂਰਤ ਬਣਾਉਣ ਦੇ ਲਈ ਕਿੰਨੀ ਕੁ ਕੋਸਟਿੰਗ ਇਸ ਕਸਟਮਰ ਨੂੰ ਆ ਗਈ ਹੈ ਹੁਣ ਤੱਕ? ਇਹਦਾ 1,25,000 ਰੁਪਏ ਦਾ ਬਿੱਲ ਹੈ ਜੀ। 1,25,000 ਰੁਪਏ ਦਾ ਬਿੱਲ ਆ ਗਿਆ, ਵਿੱਚ ਇਹਦੇ ਕਹਿ ਦਈਏ ਬੰਪਰਸ ਪੇਂਟ ਹੋ ਗਏ ਨੇ, ਵਿੱਚ ਬੰਪਰਸ ਪੇਂਟ ਹੋ ਗਏ, ਵਿੱਚ ਹਾਰਡ ਟਾਪ ਹੋ ਗਈ, ਵਿੱਚ ਇੰਟੀਰੀਅਰ ਹੋ ਗਿਆ, ਵਿੱਚ ਇਹਦੇ ਗਲਾਸਸ ਲੱਗ ਗਏ ਜੀ, ਤੇ ਵਿੱਚ ਇਹਦੀ ਹਾਰਡ ਟਾਪ ਦੇ ਉੱਪਰ ਆਪਾਂ ਕਹਿ ਦਿੰਦੇ ਹਾਂ ਕਿ ਜਿਹੜੀ ਕੋਟਿੰਗ ਕੀਤੀ ਹੋਈ ਹੈ ਹਾਈਡਰੋਟੈਕ ਦੀ। ਹਾਂਜੀ, ਸਭ ਕੁਝ ਇਨਕਲੂਸਿਵ, ਆਲ ਇਨਕਲੂਸਿਵ। ਤੇ ਚਲੋ, ਆਸ ਕਰਦੇ ਹਾਂ ਵੀਡੀਓ ਦੇਖ ਕੇ ਤੁਹਾਡੇ ਕੋਲ ਹੋਰ ਵੀ ਇਸੇ ਤਰ੍ਹਾਂ ਦੀਆਂ ਕੁਐਰੀਜ਼ ਆਉਣਗੀਆਂ, ਤੇ ਤੁਹਾਡਾ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ। ਥੈਂਕ ਯੂ ਜੀ, ਥੈਂਕ ਯੂ।